तीजी दया कोई तन करके रोगी है या दुखी है वो दे कम आना। ये मैं जड़ियां जग हिंट जे दे रहे हैं हो सकता वड्डे होण पर आप जी नूं बेनती भावें छोटे लैवल ते भी दिल्ली विच कुछ महीने पहला किसी के जवान पुत्र नूं कोई तकलीफ हो गई सी ते डॉक्टरी पढ़ाई है भी अंदर वाइट सैल कट गए। डॉक्टर ने कहा जी कोई बंदा लियाओ फिर वो वाइट सैल ये पावे। उन्हें एक रिश्तेदार पूछया वो कहते जी ये होर को करा लो आपको सतना दूजे ने पूछया जी ये काम होर गया। तीजे रिश्तेदार पूछे भी तेरे वाइट सैल लैने तो वह पाने फिर उसे चो लेंदे थोड़े समय वो पूरे हो जाते। ये मैं महाराज की हजूरी च कह रहा जी गुरु गोबिंद सिंह का बख्शिया परिवार बख्शिया परिवार गुरुद्वारा शीशगंज साहब का जत्था उहदा एक मैंबर उन्हों मिल गया ते उन्हों आख्या इतना कुछ वाइट सैल चाहिए ने डॉक्टर इलाज कर रहे मेरे पुत्र दा नाल नाल पूरे कर रहे। जदों गुरु दे सिख नूं कहा उन्हें एक घंटे बाद दस सिंह खुलार दिते कहिंदे एक दे नहीं भावें दसां दे लै लो सानूं कलगीधर वल्लों इह सिख्या मिली रही है। निके लैवल देखो साइंस का डॉक्टर का कहना है जेड़ा 40-45 तो थले भी अपना किसी को बहुत ब्लड लोड है इन्नी उम्र तो थले है रिश्त वुश्त दे देता तो डॉक्टर आम कहते 2-3 घंटे बाद पूरा हो जाता है। ਤੁਹਾਡੇ ਬਲੱਡ ਨਾਲ ਕਿਸੇ ਦੀ ਜਾਨ ਬਚ ਸਕੇ ਇਹ ਵੀ ਤਨ ਕਰਕੇ ਕੋਈ ਦੁਖੀ ਰੋਗੀ ਉਹਦੇ ਤੇ ਲਿਆ ਵਾਈਟ ਸੈਲ ਲੋੜ ਨੇ ਜੋ 10 ਸਿੰਘ ਆ ਗਏ ਅਸੀਂ ਹਾਜ਼ਰ ਹਾਂ। ਇਹ ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ਿਸ਼ਾਂ ਆਖੋ ਸਤਨਾਮ ਵਾਹਿਗੁਰੂ। ਇਹ ਮਤਲਬ ਨਿੱਕੇ ਲੈਵਲ ਤੇ ਵੀ ਇਹ ਕਰ ਸਕਦੇ ਹਾਂ ਆਪਾਂ ਛੋਟੇ ਲੈਵਲ ਤੇ ਵੀ। ਬਾਬਾ ਜੀ ਦੇ ਗੋਦ ਚ ਬੈਠਣਾ एक और छोटा लेवल सुन लो कोई तन करके दुखी। मैं एक घर से बैठा सा सस उची उची रो पी सस नू एक गल लिखी दी है घरेलू मैं तां निक्की सुनाना भी दोवें लेवल आ जाण वड्डा भी छोटा। सस ने थोड़ी उची रो पी ते नू ने पूछया भी क्यों रो रहे हो कहती है 5 मिनट घट 4 हो गए ने 4 बजे मैं रोज शामी दरबार साहब जानी हाँ तो गिची नूं इन्नी दर्द हो रही है इन्नी दर्द हो रही है कि मैं रोनी तां पई हाँ एक तो दर्द हो रही है गिची नूं एक मेरा दरबार साहब टुट ना जाए रोटी। हुण वेखो हुण इत्थे नूं हाथे आके बैठी हुई चाहुंदी दर्द मैं ही करना घर च भी तन करके रोगी हो सकता घर भी तन करके दुखी हो सकता। उस नूह ने आम घर दवाइया का पर्स बनया हों दवाइया का पर्स खोलिया एक दर्द की गोली कटी सस नूं दित्ती मेरे वेखदे एक कोई उन्हें करीम कटी जिदी थोड़ी मालिश करते तो दर्द चुकी जाती कुछ भी वो करीम कटी दवाई वाली करीम शिंगार वाली नहीं वह जदों गिची ते 5 मिनट वाहगुरु जपदे हैं सस दे मल्ली गोली डाल देती ते ये मेरे वेखदे दी गल जे कि 10-11 मिनट बाद वो सस जिहड़ी दर्द नाल रो रही सी ना हुण हसदी पई है खुश है नूं ने सुभाव मतलब हुण हसदे पे की गल खुश हो कहिंदी दर्द चुकी गई है भाई दोवें कारज हो गए ने दर्द भी चली गई है तो हुण मैं दरबार साहिब भी जाण लगी हाँ। वेखो ये निक्का लैवल है आपो सतनाम कि घर विच भी
ਕਿਸੇ ਨੂੰ ਤਨ ਕਰਕੇ ਤਕਲੀਫ ਏ, ਤੁਸੀਂ ਉਹਦੇ 5-7 ਮਿੰਟ ਕਿਸੇ ਕੰਮ ਆ ਗਏ। ਗੁਰੂ ਗੋਬਿੰਦ ਸਿੰਘ ਕਹਿੰਦੇ ਤੂੰ ਘਰ ਵਿੱਚ ਵੀ ਦਇਆ ਕਮਾ ਸਕਦਾ, ਇਹਨੂੰ ਉਲਟਾ ਵੀ ਲੈ ਸਕਦਾ। ਨੂੰ ਨੂੰ ਇਹ ਤਕਲੀਫ ਤੇ ਸੱਸ ਨੇ ਸਮਾਂ ਸੰਭਾਲ ਲਿਆ, ਉਹਨੂੰ ਇਹ ਤੇ ਦੂਜੇ ਨੇ ਨਨਾਣ ਨੂੰ ਤੇ ਦਰਾਣੀ ਨੇ। ਗੁਰੂ ਆ ਮੰਗਦਾ, ਗੁਰੂ ਸਾਡੇ ਘਰਾਂ ਚੋਂ ਆ ਖੁਸ਼ਬੋ ਮੰਗਦਾ। ਇਹ ਦੁਨੀਆ ਕੋਈ ਤਨ ਕਰਕੇ ਰੋਕੀ ਜਾਂ ਦੁਖੀ ਉਹਦੇ ਵੀ ਕੰਮ ਆ ਜਾਣਾ। ਇਹ ਤੀਜੀ ਦਇਆ ਘਰੇਲੂ ਲੈਵਲ ਵੱਡੇ ਲੈਵਲ। ਆ ਤੁਹਾਡਾ ਪਿਓ ਕੋੜਖਾਨੇ ਜਾ ਕੇ ਆਪ ਕੋੜੀਆਂ ਦੀ ਸੇਵਾ ਕਹਿ ਦੋਗਾ ਜੀ ਕਿ ਸਤਨਾਮ ਸ੍ਰੀ ਵਾਹਿਗੁਰੂ ਬਾਬਾ ਜੀ ਮਿਹਰ। ਮੈਂ ਇੱਕ ਇਤਿਹਾਸ ਪੜ ਰਿਹਾ ਸਾਂ, 1 ਜੁਲਾਈ ਨੇ ਗੁਰੂ ਨਾਨਕ ਮਹਾਰਾਜ ਨੂੰ ਨਾ ਗਲੀਚਾ ਭੇਟਾ ਕੀਤਾ, ਗਲੀਚਾ ਬੁਣ ਕੇ ਨਾ ਜੁਲਾਇਆ ਸੀ। ਉਹ ਤਾਂ ਅਮੀਰ ਵੀ ਨਹੀਂ ਸੀ ਤੇ ਗਲੀਚਾ ਬੁਣਿਆ, ਆਉਂ ਗੁਰੂ ਨਾਨਕ ਸਾਹਿਬ ਨੂੰ ਭੇਟਾ ਕੀਤਾ, ਗੁਰੂ ਨਾਨਕ ਮਹਾਰਾਜ ਜੀ ਇਹ ਗਲੀਚਾ ਪ੍ਰਵਾਨ ਕਰੋ। ਬਾਬਾ ਜੀ ਨੇ ਨਾ ਪਾਸੇ ਕਰਕੇ ਨਾ ਕਹਿੰਦੇ ਭਾਈ ਲੋੜ ਨਹੀਂ, ਕਹਿੰਦਾ ਜੀ ਮੈਂ ਬੜੇ ਚਾਅ ਨਾਲ ਬੁਣਿਆ ਪ੍ਰਵਾਨ ਕਰੋ। ਤੇ ਮੈਂ ਇਤਿਹਾਸ ਚ ਪੜਿਆ ਬਾਬਾ ਕੀ ਕਹਿੰਦਾ, ਕਹਿੰਦਾ ਭਾਈ ਮੇਰੇ ਵਾਸਤੇ, ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮੇਰੇ ਵਾਸਤੇ ਸਾਰੀ ਧਰਤੀ ਗਲੀਚਾ ਹੀ ਹੈ। ਆਖੋ ਸਤਨਾਮ, ਸਾਰੀ ਧਰਤੀ ਮੇਰੀ ਹੈ, ਗਲੀਚਾ ਹੀ ਹੈ। ਕਹਿੰਦਾ ਨਹੀਂ ਉਹ ਧਰਤੀ ਸਾਰੀ ਤੁਹਾਡੇ ਲਈ ਗਲੀਚਾ, ਪਰ ਪ੍ਰਵਾਨ ਕਰੋ ਜੁਲਾਹਾ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਨੂੰ ਇੰਜ ਲੱਗਦਾ ਵੀ ਇਹ ਗਲੀਚੇ ਦੇ ਪਿੱਛੇ ਤੇਰੀ ਅਰਦਾਸ ਹੈ। ਕੋਈ ਗੱਲ ਕੀ ਆਖੋ ਸਤਨਾਮ, ਉਹ ਮੰਗ ਹੈ ਤੇਰੀ। ਆ ਜਿਹੜਾ ਗਲੀਚਾ ਬੁਣ ਕੇ ਦੇਣਾ ਪਿਆ ਇਹਦੇ ਪਿੱਛੇ ਕੋਈ ਮੰਗ ਹੈ ਤੇਰੀ। ਚੁੱਪ ਕਰ ਗਿਆ, ਬੋਲਦਾ ਨੀ। ਕਹਿੰਦਾ ਜੀ ਗਲੀਚਾ ਇਸ ਸੁੱਖਣਾ ਨਾਲ ਦੇ ਰਿਹਾ, ਮੇਰੇ ਘਰੋਂ ਲਾ ਦੋ ਬੱਚਾ ਹੈ ਨਹੀਂ। ਇਤਿਹਾਸ ਕਹਿੰਦੇ ਕੁੱਤੀ ਤੇ ਉਹਦੇ ਬੱਚੇ ਠੰਡ ਦੇ ਨਾਲ ਠਰਦੇ ਪਏ ਸਾਹਮਣੇ 15 ਫੁੱਟ ਦੂਰ। ਗੁਰੂ ਨਾਨਕ ਸਾਹਿਬ ਅੱਗੋਂ ਕੀ ਕਹਿੰਦੇ, ਜਾ ਇਹ ਗਲੀਚਾ ਉਹਨਾਂ ਦੇ ਉੱਤੇ ਪਾ ਦੇ, ਉਹਨਾਂ ਤੇ ਪਾ ਦੇਗਾ ਮੈਨੂੰ ਪਹੁੰਚ ਜਾਏ। ਆਖੋ ਸਤਨਾਮ, ਵਿੱਚ ਦੁਨੀਆ ਦਰਗੇ ਬੈਸਣ ਪਾਈਏ ਕਹੋ ਨਾਨਕ। ਇਹ ਤੀਜੀ ਦਇਆ ਕਿਸੇ ਦਾ ਤਨ ਰੋਗੀ ਕਿਸੇ ਦਾ ਤਨ ਦੁਖੀ ਜੇ ਤੂੰ ਉਹਦੇ ਕੰਮ ਵੀ ਆ ਗਏ, ਇਸ ਤੋਂ ਵੱਡੀ ਕੀ ਮਿਸਾਲ ਹੈ। ਪਿਪਲੀ ਸਾਹਿਬ ਕਾਬਲ ਤੋਂ ਸੰਗਤ ਆਈ ਤੇ ਜਿਨ੍ਹਾਂ ਦਾ ਅੱਜ ਆਗਮਨ ਦਿਨ ਮਨਾ ਰਹੇ ਹੋ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਜਿੱਥੇ ਪੱਖਾ ਝੱਲਿਆ, ਜਿੱਥੇ ਦੇਗ ਵੰਡੀ, ਜਿੱਥੇ ਆਪ ਭੱਤੀ ਸੰਗਤ ਨੂੰ ਗੁਰੂ ਅਰਜਨ ਦੇਵ ਜੀ ਨੇ ਜਲ ਛਕਾਇਆ। ਜਦੋਂ ਕੁਝ ਬਜ਼ੁਰਗ ਆਪਣੀਆਂ ਲੱਤਾਂ ਆਪੇ ਘੁੱਟਦੇ ਪਏ ਤੇ ਗੁਰੂ ਅਰਜਨ ਦੇਵ ਜੀ ਕੋਲ ਚਲੇ ਗਏ, ਕਹਿੰਦੇ ਬਜ਼ੁਰਗੋ ਤਨ ਦਰਦ ਹੋ ਰਿਹਾ, ਇਹ ਝੋਲੀ ਚ ਮੇਰੀ ਸੇਵਾ ਪਾ ਦਿਓ। ਆਖੋ ਸਤਨਾਮ, ਹੁਣ ਦੁਨੀਆਂ ਦਾ ਮਾਲਕ ਗੁਰੂ ਅਰਜਨ ਦੇਵ ਜੀ ਲੱਤਾਂ ਘੁੱਟ ਰਿਹਾ, ਮੁੱਠੀ ਚਾਬੀ ਕਰ ਰਿਹਾ, ਮੋਢੇ ਘੁੱਟ ਰਹੇ ਆ, ਉਹਨਾਂ ਦੇ ਤਨ ਨੂੰ ਥਕਾਵਟ ਹੈ। ਤਨ ਨੂੰ ਸਹੂਲਤ ਪਹੁੰਚੇ ਤੇ ਹੁਣ ਹੈ ਭੇਸ ਬਦਲਾਇਆ ਸੀ। ਜਦੋਂ ਬਜ਼ੁਰਗਾਂ ਦੀਆਂ ਲੱਤਾਂ ਘੁੱਟਦੇ ਪਏ ਆ, ਮੋਢੇ ਘੁੱਟਦੇ ਪਏ ਆ, ਇੱਕ ਬਜ਼ੁਰਗ ਦੀਆਂ ਲੱਤਾਂ ਘੁੱਟਦੇ ਪਏ, ਬੜੇ ਚਾਅ ਨਾਲ ਜੁੜ ਕੇ ਗੁਰੂ ਅਰਜਨ ਦੇਵ ਜੀ ਸ਼ੁਕਰ ਹੈ ਮੈਨੂੰ ਸੇਵਾ ਮਿਲੀ, ਭੇਸ ਬਦਲਾਇਆ ਸੀ। ਤੇ ਅੱਗੋਂ ਬਜ਼ੁਰਗ ਗੁਰੂ ਅਰਜਨ ਦੇਵ ਜੀ ਦੀ ਪਿੱਠ ਤੇ ਹੱਥ ਮਾਰ ਕੇ ਕਹਿੰਦਾ, ਕਹਿੰਦਾ ਮੁੰਡਿਆ ਬੜਾ ਸੁੱਖ ਦਿੱਤਾ ਈ, ਮੁੰਡਿਆ ਬੜੀ ਸੇਵਾ ਕੀਤੀ ਆ, ਸਵੇਰੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਾਂਗੇ, ਤੇਰੀ ਵੀ ਹਾਜ਼ਰੀ ਲਵਾਵਾਂਗੇ। ਆਖੋ ਸਤਨਾਮ, ਆ ਨੀ ਪਤਾ ਗੁਰੂ ਅਰਜਨ ਦੇਵ ਜੀ ਆਪ ਪੂਰਨੇ ਪਾ ਰਹੇ ਆ ਕਿ ਆਪਣੇ ਲਈ ਤੇ ਸਾਰੇ ਜੀਂਦੇ ਨੇ। ਇਹ ਤੀਜੀ ਦਇਆ ਕਿਸੇ ਦਾ ਤਨ ਰੋਗੀ ਜਾਂ ਦੁਖੀ ਉਹਦੇ ਵਾਸਤੇ ਵੀ ਘਰੇਲੂ ਲੈਵਲ ਤੇ, ਸਮਾਜ ਲੈਵਲ ਤੇ, ਧਰਮ ਦੇ ਲੈਵਲ ਤੇ ਤੇਰੇ ਕੋਲੋਂ ਦਇਆ।
ਦੁਨੀਆਂ ਤੇ ਹੋਵੇ ਆਖੋ ਸਤਨਾਮ।